ਲੋਕਾਂ ਨਾਲ ਮਿਲੀ ਕਰ ਰਹੇ ਹੋ ਜੋ ਅੱਜ ਜਿਹੜੇ ਆ ਗਏ ਆਫਿਸ ਦੇ ਵਿੱਚ ਔਰ ਸਾਰੇ ਹਲਕੇ ਦੇ ਸਾਡੇ ਲੋਕਾਂ ਦੇ ਪੱਖੋਂ ਸਮੱਸਿਆਵਾਂ ਸਾਹਮਣੇ ਆ ਜਾਂਦੀਆਂ ਨੇ ਔਰ ਸਾਰੀਆਂ ਸਮੱਸਿਆਵਾਂ ਦਾ ਹੱਲ ਜਿਹੜਾ ਹੈਗਾ ਪਹਿਲ ਦੇ ਨਾਲ ਕੀਤਾ ਜਾਊਗਾ। ਪੰਜਾਬ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਨੇ ਕਿਉਂਕਿ ਪਿਛਲੇ 73 ਸਾਲ ਤੋਂ ਕਿਸੇ ਨੇ ਲੋਕਾਂ ਵੱਲ ਧਿਆਨ ਨਹੀਂ ਦਿੱਤਾ ਸੀਗਾ, ਸਾਰੀਆਂ ਸਰਕਾਰਾਂ ਜਾਂ ਪਾਰਟੀਆਂ ਆਪਣੇ ਵੱਲ ਧਿਆਨ ਦਿੰਦੇ ਸੀਗੀਆਂ। ਆਮ ਆਦਮੀ ਪਾਰਟੀ ਸਰਕਾਰ ਬਣਨ ਤੋਂ ਬਾਅਦ ਅਸੀਂ ਲੋਕਾਂ ਵੱਲ ਧਿਆਨ ਦੇ ਰਹੇ, ਲੋਕਾਂ ਦੀ ਸਮੱਸਿਆ ਵੱਲ ਧਿਆਨ ਦੇ ਰਹੇ ਹੈਗੀਆਂ, ਬਹੁਤ ਸਮੱਸਿਆਵਾਂ ਆ ਰਹੀਆਂ ਨੇਗੀਆਂ, ਸਾਰੀਆਂ ਦਾ ਹੱਲ ਕਰਾਂਗੇ। ਸਰ, ਮੰਡੀ ਦੀ ਖਰੀਦ ਇੱਕ ਤਰੀਕੇ ਸ਼ੁਰੂ ਹੋਣੀ ਹੈ, ਕਿਸ ਤਰ੍ਹਾਂ ਦੇ ਪ੍ਰਬੰਧ ਨੇ? ਸਾਰੇ ਪ੍ਰਬੰਧ ਜਿਹੜੇ ਮੁਕੰਮਲ ਕਰ ਲਏ ਗਏ ਨੇ, ਸੀਸੀਐਲ ਲਿਮਿਟ ਬਣ ਚੁੱਕੀ ਆ, ਬਾਰਦਾਨਾ ਖਰੀਦਿਆ ਜਾ ਚੁੱਕਿਆ ਹੈਗਾ। ਇਸ ਵਾਰ ਕੋਈ ਵੀ ਪ੍ਰੋਬਲਮ ਕਿਸੇ ਵੀ ਪੰਜਾਬ ਦੀ ਮੰਡੀ 'ਚ ਨਹੀਂ ਆਊਗੀ। ਸਾਰੇ ਆੜ੍ਹਤੀਏ, ਸਾਰੇ ਸਾਰੀ ਲੇਬਰ, ਸਾਰੇ ਜਿਹੜੇ ਹੈਗੇ ਨੇ ਟਰਾਂਸਪੋਰਟੇਸ਼ਨ ਦੇ ਸਾਧਨ ਸਭ ਪੂਰੇ ਕਰ ਲਏ ਗਏ। ਸਰ, ਲਹਿਰੇ ਹਲਕੇ ਦੇ ਵਿੱਚ ਜਿਹੜਾ ਇੱਕ ਕਾਲਜ ਹੈ ਜਿਹੜਾ ਜਿਹਦੇ ਵਿੱਚ ਸੁਸਾਈਡ ਕਰ ਲਿਆ, ਕੱਲ੍ਹ 35 ਮਹੀਨੇ ਤੋਂ ਤਨਖਾਹ ਨਹੀਂ ਮਿਲੀ ਸੀ, ਤੁਸੀਂ ਕੀ ਸੋਚ ਕਰੋਗੇ? ਬੜਾ ਅਹਿਮ ਮਾਮਲਾ ਹੈਗਾ, ਅਸੀਂ ਉਹ ਧਰਨੇ 'ਚ ਗਏ ਸੀਗੇ, ਡਿਪਟੀ ਕਮਿਸ਼ਨਰ ਅਤੇ MLA ਸਾਹਿਬਾਨ ਜਿਹੜੇ ਗਏ ਹੋਏ ਨੇ ਕਿ ਇਸ ਮਾਮਲੇ ਦਾ ਹੱਲ ਜਿਹੜਾ ਹੈਗਾ ਅਸੀਂ ਪਹਿਲ ਦੇ ਆਧਾਰ 'ਤੇ ਕਰਾਂਗੇ। ਕੱਲ੍ਹ ਹੀ ਅਸੀਂ ਫਾਈਲਾਂ ਇਹਦੇ ਸੰਬੰਧੀ ਮੂਵ ਕੀਤੀਆਂ ਸੀਗੀਆਂ ਕਿ ਕਿਹੜੇ ਕਿਹੜੇ ਕਾਲਜਾਂ ਦੀ ਪ੍ਰੋਬਲਮ ਆ ਰਹੀ ਹੈਗੀ, ਪਰ ਲੇਕਿਨ ਅਨਫਾਰਚੁਨੇਟਲੀ ਰਾਤ ਉਸ ਨੌਜਵਾਨ ਨੇ ਆਤਮ ਹੱਤਿਆ ਕੀਤੀ ਆ, ਉਹਦੇ ਲਈ ਸਾਨੂੰ ਬਹੁਤ ਅਫਸੋਸ ਹੈ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਸੀ ਕਿਉਂਕਿ ਮਾੜੇ ਸਿਸਟਮ ਦੇ ਕਾਰਨ, ਜਿਹੜਾ ਸਿਸਟਮ ਪਿਛਲੇ 73 ਸਾਲਾਂ ਤੋਂ ਚੱਲ ਰਿਹਾ ਸੀਗਾ, ਉਸ ਸਿਸਟਮ ਦੇ ਕਾਰਨ ਉਸ ਨੌਜਵਾਨ ਦੀ ਜਾਨ ਗਈ ਹੈ ਕਿ ਸਾਨੂੰ ਬਹੁਤ ਅਫਸੋਸ ਹੈ। 1 ਅਪ੍ਰੈਲ ਤੋਂ ਜਿਹੜਾ ਹੈਗਾ ਟੋਲ ਪਲਾਜ਼ਿਆਂ ਦੇ ਰੇਟਾਂ ਦੇ ਵਿੱਚ ਵਾਧਾ ਕੀਤਾ ਜਾ ਰਿਹਾ, ਸਰ ਕਿਵੇਂ ਦੇਖ ਰਹੇ ਹੋ? ਦੇਖੋ, ਇਸ ਸੰਬੰਧੀ ਮੈਂ PWD ਮਿਨਿਸਟਰ ਸਾਡੇ ਨਾਲ ਸਲਾਹ ਕਰੂੰਗਾ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ ਉਹ ਦੱਸ ਸਕਦੇ ਨੇ, ਪਰ ਮੈਂ ਇਹਦੇ ਲਈ ਗੱਲ ਕਰਦਾ। ਜੇਕਰ ਸੋਸ਼ਲ ਮੀਡੀਆ ਦੇ ਉੱਤੇ ਕੋਈ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ 'ਚ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਘਰ ਦੇ ਬਾਹਰ ਗੱਡੀ ਵਿੱਚ ਜਿਹੜੇ ਸਮਾਜ ਹਮਲਾ ਕੀਤਾ ਗਿਆ ਜਿਹਦੇ ਗੇਟ ਤੇ CCTV ਕੈਮਰੇ ਭੰਨੇ ਗਏ ਹੈਗੇ। ਦੇਖੋ, ਬਹੁਤ ਮਾੜੀ ਗੱਲ ਆ ਕਿ ਅਰਵਿੰਦ ਕੇਜਰੀਵਾਲ ਦੀ ਬਹਾਦੁਰ ਨੇਤਾ ਨੇ ਸਾਡੇ ਦਿੱਲੀ ਦੇ ਮੁੱਖ ਮੰਤਰੀ ਜਿਹੜੇ ਲੋਕਾਂ ਦੇ ਕੰਮ ਕਰਦੇ ਨੇ, ਜਿਹੜੇ ਹਰ ਰੋਜ਼ ਲੋਕਾਂ ਲਈ ਸਕੀਮਾਂ ਕਰਦੇ ਨੇ, ਉਹਨਾਂ 'ਤੇ ਹਮਲਾ ਹੋਣਾ, ਇੱਥੋਂ ਪਤਾ ਲੱਗਦਾ ਕਿ ਦੇਸ਼ ਦੀ BJP ਦੀ ਸਰਕਾਰ ਕਿੰਨੀ ਬੁਖਲਾਹਟ ਦੇ ਵਿੱਚ ਆ। BJP ਨੂੰ ਇੱਕ ਡਰ ਲੱਗ ਰਿਹਾ ਤਾਂ ਉਹ ਆਮ ਆਦਮੀ ਪਾਰਟੀ ਤੋਂ ਲੱਗ ਰਿਹਾ ਹੈਗਾ। BJP ਘਬਰਾਹਟ ਦੇ ਵਿੱਚ ਆ ਕਿਉਂਕਿ ਆਮ ਆਦਮੀ ਪਾਰਟੀ ਤੇਜ਼ੀ ਨਾਲ ਵੱਧ ਰਹੀ ਆ। 8 ਸਾਲ ਦੀ ਸਾਡੀ ਪਾਰਟੀ ਦੀ ਉਮਰ ਆ, 2 ਸਟੇਟਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ, ਔਰ ਅਗਲੀਆਂ ਆਉਣ ਵਾਲੀਆਂ ਜਿਹੜੀਆਂ ਚੋਣਾਂ ਨੇਗੀਆਂ ਉਹਨਾਂ ਵਿੱਚ ਲਗਭਗ 4 ਜਾਂ 5 ਸਟੇਟਾਂ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਆ ਰਹੀ ਹੈ। ਕੇਂਦਰੀ ਪੂਲ ਵੱਲੋਂ ਬਿਜਲੀ ਜਿਹੜੀ ਹੈ 200 MW ਮੰਗੀ ਸੀਗੀ, ਪਰ ਉਹ ਦੇਣ ਤੋਂ ਕੇਂਦਰੀ ਵੱਲੋਂ ਇਨਕਾਰ ਕਰਤਾ ਜੀ। ਕੇਂਦਰ ਸਰਕਾਰ ਜਿਹੜਾ ਹੈਗਾ ਲਗਾਤਾਰ ਪੰਜਾਬ ਦੇ ਨਾਲ ਮਤਰੇਈ ਮਾਲਾ ਸਲੂਕ ਕਰ ਰਿਹਾ, BJP ਖਾਸ ਕਰਕੇ, ਕਿਉਂਕਿ BJP ਨੂੰ ਪੰਜਾਬ ਦੇ ਲੋਕਾਂ ਨੇ ਨਕਾਰਿਆ ਗਾ, ਖਤਮ ਕੀਤਾ ਗਾ। ਪੰਜਾਬ ਦੇ ਲੋਕਾਂ ਨੂੰ ਪਤਾ ਗਾ ਕਿ ਪੰਜਾਬ ਦੇ ਲੋਕਾਂ 'ਤੇ ਕਿੰਨਾ ਅੱਤਿਆਚਾਰ ਜਦੋਂ 3 ਕਾਲੇ ਕਾਨੂੰਨ ਬਣੇ ਨੇ, ਉਦੋਂ BJP ਦੀ ਸਰਕਾਰ ਨੇ ਕੀਤੇ ਨੇ। ਸੋ ਬਦਲਾ ਲਓ ਭਾਵਨਾ ਦੇ ਨਾਲ ਕੇਂਦਰ ਸਰਕਾਰ ਕੰਮ ਕਰ ਰਹੀ ਆ। ਮੈਂ ਦਿਨ ਖੇਤੀ ਕਰਦਾ, ਤੁਰੰਤ ਭਾਰਤ ਪੰਜਾਬ ਜਿਹੜਾ ਹੈਗਾ ਭਾਰਤ ਦਾ ਅਨਿੱਖੜਵਾਂ ਅੰਗ ਆ। ਸੋ ਇਸ ਅੰਗ ਦੇ ਨਾਲ ਮਤਰੇਈ ਮਾਲਾ ਸਲੂਕ ਨਹੀਂ ਹੋਣਾ ਚਾਹੀਦਾ। ਸੋ ਮੇਰੀ ਕੇਂਦਰ ਸਰਕਾਰ ਨੂੰ ਬੇਨਤੀ ਆ ਕਿ ਜਿੰਨੀ ਬਿਜਲੀ ਆ ਉਹ ਤੁਰੰਤ ਜਾਰੀ ਕੀਤੀ ਜਾਣੀ। ਸਰ, ਖੱਟਰ ਸਰਕਾਰ ਬਿਆਨ ਕਿਵੇਂ ਦੇਖਦੇ ਜੀ? ਉਹਨਾਂ ਨੇ ਕਿਹਾ ਹੈਗਾ ਵੀ ਪੈਸੇ ਮੰਗਣ ਲਈ ਕੇਂਦਰ ਤੋਂ ਚਲੇ ਗਏ ਮੁੱਖ ਮੰਤਰੀ ਜੀ। ਦੇਖੋ, ਸਾਡਾ ਅਧਿਕਾਰ ਹੈਗਾ, ਰਾਜਾਂ ਦਾ ਅਧਿਕਾਰ ਹੈਗਾ, ਕੇਂਦਰ ਸਰਕਾਰ ਜਿਹੜਾ ਹੈਗਾ ਅਸੀਂ ਤੁਹਾਨੂੰ ਮੰਗ ਸਕਦੇ ਹਾਂਗੇ। GST ਜਦੋਂ ਟੈਕਸ ਲੱਗਿਆ ਹੈਗਾ ਸਾਰਾ ਪੈਸਾ ਕੇਂਦਰ ਕੋਲ ਜਾਂਦਾ ਹੈਗਾ, ਪਰ ਦੂਜੇ ਪਾਸੇ ਜਿਹੜੀਆਂ ਪੁਰਾਣੀਆਂ ਨਿਕੰਬੀਆਂ ਸਰਕਾਰਾਂ ਰਹੀਆਂ ਨੇਗੀਆਂ ਜਿਨ੍ਹਾਂ ਨੇ ਪੰਜਾਬ 'ਤੇ ਕਰਜ਼ਾ ਚੜਾਇਆ ਗਾ, ਪੰਜਾਬ ਨੂੰ ਬਰਬਾਦ ਕੀਤਾ ਗਾ। ਸੋ ਅਸੀਂ ਬਿਲਕੁਲ ਉਸ ਕਰਜ਼ੇ ਦਾ ਵੀ ਹੱਲ ਕਰਨਾ ਗਾ, ਲੋਕਾਂ ਦੀਆਂ ਸਮੱਸਿਆਵਾਂ ਦਾ ਵੀ ਹੱਲ ਕਰਨਾ ਗਾ। ਸੋ ਅਸੀਂ ਨਿਮਰਤਾ ਸਹਿਤ ਬੇਨਤੀ ਕੀਤੀ ਹੈ ਕੇਂਦਰ ਸਰਕਾਰ ਨੂੰ, ਕੇਂਦਰ ਸਰਕਾਰ ਸਾਡੀ ਬੇਨਤੀ ਪ੍ਰਵਾਨ ਕਰੇ। ਕੇਂਦਰ ਨੇ ਸਰ RDF 'ਤੇ ਵੀ ਜਿਹੜੀ ਰੋਕ ਲਗਾਈ ਹੈਗੀ? ਦੇਖੋ, ਕੇਂਦਰ ਸਰਕਾਰ ਨੇ RDF 'ਤੇ ਰੋਕ ਕਿਉਂ ਲਗਾਈ ਆ? ਸਭ ਤੋਂ ਵੱਡੀ ਗੱਲ ਇਹ ਆ, ਸਵਾਲ ਇਹ ਹੋਣਾ ਚਾਹੀਦਾ ਸੀਗਾ, ਰੋਕ ਤਾਂ ਲਾਈ ਆ ਕਿਉਂਕਿ ਅਕਾਲੀ ਦਲ ਨੇ, BJP ਨੇ, ਕਾਂਗਰਸ ਪਾਰਟੀ ਨੇ ਉਸ ਪੈਸੇ ਦਾ ਦੁਰਉਪਯੋਗ ਕੀਤਾ ਸੀਗਾ, ਉਸ ਪੈਸੇ ਦਾ ਮਿਸਯੂਜ਼ ਕੀਤਾ ਸੀਗਾ, ਤਾਂ ਉਹ ਰੋਕ ਲੱਗੀ ਹੈ। ਬਿਲਕੁਲ ਬੜੀ ਜਲਦੀ ਜਿਹੜਾ ਇਸ 'ਤੇ ਕਾਨੂੰਨ ਬਣਾ ਰਿਹਾ ਹੈਗਾ, ਬਿਲਕੁਲ ਦੁਰਉਪਯੋਗ ਨਹੀਂ ਹੋਊਗਾ, ਕਾਨੂੰਨ ਦਾ ਰਾਜ ਹੋਊਗਾ। ਜਿਹੜਾ RDF ਦਾ ਫੈਸਲਾ ਹੈਗਾ, ਰੂਰਲ ਡਿਵੈਲਪਮੈਂਟ ਫੰਡ, ਪੇਂਡੂ ਵਿਕਾਸ ਫੰਡ ਜਿਹੜਾ ਹੈਗਾ, ਉਹ ਪਿੰਡਾਂ ਦੇ ਵਿਕਾਸ 'ਤੇ ਲੱਗੂਗਾ, ਨਾ ਕਿ ਕਿਤੇ ਹੋਰ ਜਾਊਗਾ। ਅਤੇ ਚੰਡੀਗੜ੍ਹ 'ਤੇ ਕਿਸ ਤਰ੍ਹਾਂ ਦੇਖਦੇ ਹੋ ਜੀ, ਕਿਸ ਤਰ੍ਹਾਂ ਆਪ ਪਾਰਟੀ ਉਹ ਕਰੇਗੀ ਜਿਹੜੀ? ਦੇਖੋ, ਕੇਂਦਰ ਸਰਕਾਰ ਲਗਾਤਾਰ, ਫਿਰ ਮੈਂ ਕਹਿ ਰਿਹਾ ਕਿ BJP ਦੀ ਸਰਕਾਰ ਜਿਹੜੀ ਆ ਉਹ ਚੰਡੀਗੜ੍ਹ ਦੇ ਵਿੱਚ ਪੰਜਾਬ ਦਾ 60% ਹਿੱਸਾ ਹੈਗਾ, 60% ਹਿੱਸਾ ਪੰਜਾਬ ਦਾ ਹੈਗਾ। ਲਗਾਤਾਰ ਪੁਰਾਣੀਆਂ ਸਰਕਾਰਾਂ ਲਗਾਤਾਰ ਨੇ ਕੋਈ ਧਿਆਨ ਨਹੀਂ ਦਿੱਤਾ ਹੈਗਾ, ਪੰਜਾਬ ਦਾ ਹਿੱਸਾ ਬਰਬਾਦ ਹੁੰਦਾ ਗਿਆ। ਸਾਡੀ ਪਾਰਟੀ ਬਿਲਕੁਲ ਕੇਂਦਰ ਦੇ ਇਸ ਫੈਸਲੇ ਦਾ ਸਖਤ ਵਿਰੋਧ ਕਰਦੇ ਹਾਂਗੇ, ਪਰ ਪੰਜਾਬ ਦੀ ਲੜਾਈ ਲੜਾਂਗੇ, ਪੰਜਾਬ ਦੇ ਹੱਕਾਂ ਦੀ ਲੜਾਈ ਲੜਦੇ ਰਹਾਂਗੇ। ਠੀਕ ਹੈ ਸਰ। ਉਹ ਜਿੱਥੇ ਤੱਕ ਉੱਚੀ ਹੈਗੀ ਆ, ਸਭ ਤੋਂ ਪਹਿਲਾਂ ਵੱਡਾ ਇਹ ਕੰਮ ਕਰਦਾ ਸਮਾਜ ਸਭ ਤੋਂ ਵੱਧ ਤਹਿਸੀਲਦਾਰ ਸਾਹਿਬ ਵੀ ਗੈਰ ਹਾਜ਼ਰ ਨੇ ਜੋ ਵੀ ਹੈ। ਅੱਛਾ, ਧਰਨੇ ਤੇ ਗੈਰ ਕਿੱਥੇ? ਓਕੇ ਓਕੇ ਠੀਕ।
हेलो थोड़े उठे बैठे तहसील चैकिंग हो रही है एक खड़े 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 रुक जाओ मैं दो मिनट बैक कॉल करना देखो सुविधा सेंटर दे विच मैं जिन्ने भी लोग अपनी समस्यावां लैके आए सी उन्होंने पूछा कि इतने करप्शन रिश्वतखोरी होंगी उन्होंने कहा भी नहीं बिल्कुल हूँ जदों की भगवंत मान जी ने सीएम के वजों सहु चुकी आ सीएम बने ने पंजाब के उस तो बाद जी रिश्वतखोरी आ बिल्कुल बंद हो चुकी है यार ने मैंने कहा है और सारे अधिकारियों ने पूछा है और दूजा तहसीलदार साहब एक धरना लग्या होगा उत्थे गए हुए हैं कि पर लेकिन नायब तहसीलदार साहब जो थे वो गैर हाजिर ने उन्होंने बारे मैं रिपोर्ट जी उच्च अधिकारियों से मंगी है कि क्यों गैर हाजिर ने तो कारण की ने कि उन्होंने खिलाफ सख्त कार्रवाई की थी। सर कि धरने के गए लॉग बुक चैक करोगे कई बार वैसे ही वो धरने से गए ने बिल्कुल मैंने पता है क्योंकि उन्होंने को डबल चार्ज है दहरा गया जिडवे का उत्थे एक जी कॉलेज के सुसाइड डैथ हो गई है उसका भी मसला हल कर रहे हैं कि उत्थे गए हुए हैं कि वो मेरे ध्यान च की अपने हल्के जो पहली बार यह चैकिंग की है क्यों तुम लगे भी क्योंकि बहुत सारिया समस्यावान जी मेरे को आ रही प्रॉब्लम लोगों की आ रही सी उन्होंने एड्रैस करना सी इसलिए आया गए क्योंकि बजट सैशन आ रहा बड़ी जल्दी बजट बना गया और तहसील कंपलैक्स दिया की समस्यावान नेगिया वह भी आके लोगों के मिल के पता करा कितने कितने की समस्यावान ने कि वो सही तरीके का सही उन्होंने हल हो सके। सर हम इस तो अगर कितने कोई होर चैकिंग की जाएगी देखो मैं आपके दफ्तर जोड़ा है सारे अज संगत दरबार आ लोग आ रहे हैं कि लोगों ने समस्यावान सुनिया दफ्तर बैठा।